हाँ जी दोस्तों, चैनल की नवी वीडियो तो स्वागत करते हैं। चैनल पर नवे आए हो तो चैनल सबसक्राइब जरूर करो। वीडियो वधिया लगे तो लाइक तो शेयर करके सपोर्ट जरूर करना। आओ हुण तुहानू दिखाउणे वाहे पूरी वीडियो। वाहिगुरु जी का खालसा जी, वाहिगुरु जी की फतेह। खच्चा हरेक पिंड च हुंदियां ने, खच्चा पिंड लेवल तो लैके पंजाब लेवल तक ने। पिंडां दे विच भी ने, शहरां दे विच भी ने, साडे समाज विच भी ने, साडे पंजाब विच भी ने। ते उन्हां चों सब तो वड्डी खच आ डाक्टर जिहड़ा गुरिंदर है, वह खच है। मैं इहनूं पुछना चाहुंना कि तेरी औकात की है यार, तू सिद्धू मूसेवाले ते आवाज चक्के, तू लखे ते बोलिया, कोई दुख नहीं कहो कि यार तेरा ते लखे दा कोई लेबल ही नहीं। खच्चा भौंकदियां हुंदियां ने, भौंकी जान दे। लखा जिउंदा है, तेरा उहदे नाल सामना हो जू, कदे देख ली, दो दो हत्थ करके देख ली, तेनू पता लग जू। गल पर मैं सिद्धू मूसेवाले ते करदा, तेनू थोड़ी मोटी भी शर्म नहीं आई? ओ यार तेरे तेरिया जमीरें ही मर गईयां यार, तू बंदा ही मरिया होया फिरदा है। कल्ली लाश ही है तेरे अंदर, ना जमीर है ते ना तेरे अंदर शरीर है। तू सब तो वड्डी खच है पंजाब दी, सब तो वड्डी। जेकर किसे दा पुत घेर के पंजाब बंदे उन्हूं गोलियां नाल कतल कर जांदे ने, उहदी तरक्की तो सड़के, ते तू कहना है कि बिच्ची टट्टी निकल गई, बिच्ची बसाब निकल गया। ओए ओ तां सत गोलियां चला भी गया सी, तेरे तो उठिया भी नहीं जाना। तेन तां डराबे नाल ही तेरी टट्टी बसाब विच कढ दू अगला। वह तो सामना कर गया, हिक ते गोलियां खा के गया। ते तू खच बंदा सिद्धू मूसेवाले ते बोले। वैसे मैं बोलना नहीं चाहता सी ते यार, क्योंकि इहदे नाल अपना लेवल ही नहीं। ये बंदे ने हमेशा ही जट्टां का विरोध किया, हमेशा ही मजदूरां का विरोध ही किया। है अग लाने वाला बंदा, लांबू लाने वाला बंदा है। मजदूरां दे धरने च आके जट खिलाफ, जट्टां दे खिलाफ ही करी जाऊ ये। इस करके मैं मजदूर भाईचारे नूं कहना चाहुंदा कि भाई जात पात कोई नहीं, बाबा नानक सानूं इक बना के गया। इहदियां गल्लां च ना आया करो, ये बंदे नूं बोलण दे पैसे मिलदे आ भाई। ये बंदा बोल के साडे च पाड़े वधा रहा है, सानूं दूर दूर कर रहा है। साडा जिहड़ा 9 मास दा रिश्ता मजदूरां ते किसानां दा, ओहनूं दूर दूर कर रहा है। इहदी बोलबाणी दा देख लो भाई किद्दां दी आ यार। ये RSS दा एजेंट है जिहड़ा पंजाब दे विच लांबू लाउण वास्ते रख्या होया है। ये RSS दा बंदा है, ते इहदी करतूत देख लो, मैं तुहानूं दिखावां। इहदी करतूत सुन के शर्मसार हो जांगे आपां वी, किहो जिहा करतूतां दा मालक है ये बंदा यार। ਇਹਨੂੰ ਮੈਂ ਖੱਚ ਨੂੰ ਦੱਸਦਾ, ਤੇਰੀਆਂ ਟ੍ਰੇਨਿੰਗਾਂ ਟਰੂਨਗਾਂ ਵਿੱਚ ਹੀ ਰਹਿ ਜਾਣੀਆਂ ਨੇ। ਸਿੱਧੂ ਮੂਸੇਵਾਲਾ ਤਾਂ ਹਿੱਕ ਤੇ ਖਾ ਕੇ ਮਰਿਆ, ਜਿੱਦੇ ਤੂੰ ਮਰਿਆ ਤੂੰ ਪਸਵਾੜੇ ਚ ਖਾ ਕੇ ਮਰੇਗਾ, ਤੂੰ ਭੱਜੇਗਾ ਅਗਲੇ ਦੇ ਅੱਗੇ, ਤੈਨੂੰ ਟੇਕਣ ਨਹੀਂ ਦੇਣਾ। ਉਹ ਝੋਟੇ ਸੀ ਜਿਹੜਾ ਖੜ ਗਿਆ, ਗੱਡੀ ਭਜਾ ਵੀ ਸਕਦਾ ਸੀ, ਭੱਜ ਵੀ ਸਕਦਾ ਸੀ, ਪਿੰਡ ਚ ਵੀ ਵੜ ਸਕਦਾ ਸੀ, ਪਰ ਭੱਜਿਆ ਨਹੀਂ। ਮਾਪਿਆਂ ਦਾ ਇਕਲੌਤਾ ਪੁੱਤ ਸੀ, ਹਿੱਕ ਚ ਖਾ ਕੇ ਗਿਆ। ਹਿੱਕ ਚ ਦਲੇਰੀ ਜਿਵੇਂ ਗਾਣੇ ਗਾਉਂਦਾ ਸੀ, ਉਵੇਂ ਦਲੇਰੀ ਵਾਂਗੂ ਮਰ ਕੇ ਗਿਆ। ਆ ਤੇਰੇ ਵਾਂਗੂ ਖੱਚ ਵਾਂਗੂ ਗੱਲਾਂ ਨਹੀਂ ਕਰਦਾ। ਉਹ ਯਾਰ ਤੂੰ ਏਦਾਂ ਦਾ ਗਰਿਆ ਹੋਇਆ ਇਨਸਾਨ ਕਿ ਯਾਰ ਇਕੱਲੇ ਇਕੱਲੇ ਮਾਪਿਆਂ ਦੇ ਪੁੱਤਾਂ ਨੂੰ ਸਿਵਿਆਂ ਚ ਪਏ ਨੂੰ ਵੀ ਯਾਰ ਤੂੰ ਜਿਉਣ ਨਾ ਦੇਵੇਂ, ਯਾਰ ਸਿਵਿਆਂ ਚ ਪਏ ਦੇ ਤੂੰ ਸੁਭਾਅ ਉਡਾਈ ਜਾਵੇਂ। ਉਹ ਲੱਖ ਲਾਣਤ ਹੈ ਤੇਰੇ ਤੇ, ਏਦਾਂ ਦੇ ਇਨਸਾਨ ਤੇ। ਸਾਡਾ 1-9 ਮਾਸ ਦਾ ਰਿਸ਼ਤਾ ਕਿਸਾਨਾਂ ਤੇ ਮਜ਼ਦੂਰਾਂ ਦਾ, ਪਾੜਾ ਨਾ ਪਾ ਲਾਂਬੂ ਨਾ ਲਾ। ਲਾਂਬੂ ਲਾਉਣ ਤੇ ਲੱਗਿਆ ਹੋਇਆ, ਸ਼ਰਮ ਆਉਣੀ ਚਾਹੀਦੀ ਹੈ। ਤੂੰ ਉਹ ਏਜੰਟ ਹੈ ਜਿਹੜਾ ਪੱਗ ਬੰਨ ਕੇ ਸਾਡੇ ਚ ਫਿੱਟ ਕੀਤਾ ਗਿਆ। ਤੂੰ ਸਾਨੂੰ ਅਲੱਗ ਕਰਨ ਤੇ, ਸਾਡੇ ਚ ਪਾੜੇ ਪਾਉਣ ਤੇ, ਜੱਟ ਨਾਮ ਤੋਂ ਪਤਾ ਨਹੀਂ ਤੈਨੂੰ ਕਿੰਨੀ ਕੁ ਨਫ਼ਰਤ ਹੈ। ਸਾਰਾ ਦਿਨ ਜੱਟ ਕੜੰਮ ਚੌਧਰੀ, ਇਹ ਫੋਕਰੇ ਜੱਟ। ਓਏ ਭਰਾਵਾ ਤੈਨੂੰ ਮੈਂ ਇਹ ਦੱਸਦਾ ਕਿ ਜਿਹੜੀ ਰੋਟੀ ਖਾਂਦਾ ਨਾ ਕਿਸਾਨਾਂ ਦੀ ਉਗਾਈ ਖਾਂਦਾ, ਤੇ ਮਜ਼ਦੂਰ ਸਾਡੇ ਭਰਾ ਨੇ, ਸਾਡੀ ਜਿੰਦ ਜਾਨ ਨੇ, 9 ਮਾਸ ਦਾ ਰਿਸ਼ਤਾ ਹੈ। ਜਿਹੜੀ ਉਹ ਰੋਟੀ ਕਮਾਉਣੇ ਆ ਸੀ, ਸਾਡੇ ਨਾਲ ਹਿੱਸਾ ਉਹਨਾਂ ਦਾ। ਜਿਹੜੇ ਮਜ਼ਦੂਰਾਂ ਨੂੰ ਤੂੰ ਗਲਤ ਰਾਹ ਤੇ ਪਾਉਣ ਲੱਗਿਆ ਹੋਇਆ,
ਜਿਹੜੇ ਮਜ਼ਦੂਰਾਂ ਦੀ ਆੜ ਲੈ ਕੇ ਤੂੰ ਸਾਡੇ ਚ ਨਫ਼ਰਤ ਘੋਲ ਰਿਹਾ, ਸਮਾਜ ਨੂੰ ਖਰਾਬ ਕਰ ਰਿਹਾ। ਮੇਰਾ ਬਿਲਕੁਲ ਵੀ ਜੀ ਨਹੀਂ ਕਰਦਾ ਸੀ ਕਿ ਯਾਰ ਮੈਂ ਤੇਰੇ ਤੇ ਬੋਲਾਂ, ਤੇਰੇ ਵਰਗੇ ਖੱਚ ਤੇ ਬੋਲਾਂ, ਪਰ ਜਦੋਂ ਤੂੰ ਸਿੱਧੂ ਮੂਸੇ ਵਾਲੇ ਦੇ ਸੇਵੇ ਦੀ ਸਵਾਹ ਵੀ ਉਡਾਤੀ ਖੱਚ ਬੰਦੇ ਨੇ, ਫੇਰ ਮੇਰਾ ਦਿਲ ਕੀਤਾ ਕਿ ਤੈਨੂੰ ਜਵਾਬ ਦੇਣਾ ਬਣਦਾ। ਤੇ ਮੈਂ ਤੈਨੂੰ ਦੱਸਦਾ ਕਿ ਆ ਜੀ ਕਦੇ ਮਾਨਸਾ, ਫਿਰ ਕੱਟਾ ਕੱਟੀ ਕੱਢ ਹੀ ਲਵਾਂਗੇ ਯਾਰ। ਜੇ ਤੂੰ ਇੰਨਾ ਨਾ ਸਿੱਧੂ ਮੂਸੇ ਵਾਲੇ ਦੇ ਸਿਵੇ ਨੂੰ ਵੀ ਥੱਲੀ ਜਾਂਦਾ, ਫਿਰ ਕੱਟਾ ਕੱਟੀ ਕੱਢ ਹੀ ਲਵਾਂਗੇ ਤੇਰੇ ਨਾਲ। ਦੋ ਟਕੇ ਦਾ ਬੰਦਾ ਤੂੰ, ਤੇ ਦੁਨੀਆਂ ਨੂੰ ਲੜਾਉਣ ਤੇ ਲੱਗਿਆ ਹੋਇਆ, ਲਾਂਬੂ ਲਾਉਣ ਤੇ ਲੱਗਿਆ ਹੋਇਆ ਯਾਰ ਤੂੰ। ਤੇਰੀ ਔਕਾਤ ਹੀ ਕੀ ਆ ਯਾਰ? ਕਦੇ ਤੂੰ ਗੁੱਗੂ ਗਿੱਲ ਨੂੰ, ਕਦੇ ਸਿਮਰਜੀਤ ਮਾਨ ਨੂੰ, ਕਦੇ ਭਾਈ ਲੱਖੇ ਸਿਧਾਣੇ ਨੂੰ, ਕਦੇ ਸਿੱਧੂ ਮੂਸੇ ਵਾਲੇ ਨੂੰ, ਚੱਲ ਜਿਉਂਦੇ ਬੰਦਿਆਂ ਨੂੰ ਬੋਲ, ਠੀਕ ਹੈ ਤੇਰੇ ਨਾਲ ਕੱਟਾ ਕੱਠੀ ਕੱਢ ਲੈਣਗੇ, ਪਰ ਯਾਰ ਤੇਰੀ ਇੰਨੀ ਅਕਲ ਦਾ ਜਨਾਜ਼ਾ ਹੀ ਨਹੀਂ ਤੈਨੂੰ ਕੀ ਯਾਰ? ਤੂੰ ਜਿਹਦਾ ਪੁੱਤ ਮਰ ਜੇ ਚੜ੍ਹਦੀ ਜਵਾਨੀ 'ਚ, ਜਿਹਦੀ ਤਰੱਕੀ ਬੈਰੀ ਬਣ ਜੇ, ਦੁਸ਼ਮਣਾਂ ਨੇ ਮਾਰਤਾ ਹੋਵੇ ਘੇਰ ਕੇ, ਸ਼ੇਰ ਘੇਰ ਕੇ, 20 ਕੁੱਤਿਆਂ ਨੇ ਸ਼ੇਰ ਘੇਰ ਕੇ ਕਤਲ ਕਰ ਦਿੱਤਾ ਹੋਵੇ, ਤੂੰ ਉਹਦੀ ਸਵਾਹ ਉਡਾਈ ਜਾਵੇਂ, ਉਦੋਂ ਬਾਅਦ ਤੇਰੇ ਵਰਗਾ ਘਲੰਨ ਬੰਦਾ ਜ਼ਿੰਦਗੀ 'ਚ ਮੈਂ ਅੱਜ ਤੱਕ ਨਹੀਂ ਦੇਖਿਆ। ਜੇਕਰ ਸਾਰੀਆਂ ਖੱਚਾਂ ਨੂੰ ਇਕੱਠੇ ਕਰ ਲਈਏ, ਤੂੰ ਉਹਨਾਂ ਖੱਚਾਂ ਦਾ ਪ੍ਰਧਾਨ ਹੈ, ਸਭ ਤੋਂ ਵੱਡੀ ਖੱਚ ਹੈ ਤੂੰ ਪੰਜਾਬ ਦੀ। ਸ਼ਰਮ ਆਉਣੀ ਚਾਹੀਦੀ ਸੀ ਤੈਨੂੰ, ਬੋਲ ਲੈ ਲੱਖੇ ਬਾਈ ਬਾਰੇ ਬੋਲ ਲੈ, ਕਿਉਂਕਿ ਤੈਨੂੰ ਸੁਣਦਾ ਕੌਣ ਹੈ? ਤੇਰੇ 2000 ਵਿਊ ਹੁੰਦੇ ਆ, ਤੇਰੇ ਵਰਗੇ ਖੱਚਾਂ ਨੂੰ ਸੁਣਦਾ ਕੋਈ ਨਹੀਂ ਪੰਜਾਬ ਵਾਲਾ, ਸਿਰਫ ਤਾਂ ਖੱਚਾਂ ਹੀ ਮਾਰਨੀਆਂ ਹੁੰਦੀਆਂ ਨੇ। ਲੱਖੇ ਦੀ ਰੀਸ ਤੇਥੋਂ 100 ਜਨਮ 'ਚ ਨਹੀਂ ਹੋਣੀ ਖੱਚੇ, ਜਿਹੜੀਆਂ ਤੂੰ ਗੱਲਾਂ ਕਰਦਾ ਤੇ ਆੜ ਲੈਣਾ ਮਜ਼ਦੂਰਾਂ ਦੀ, ਮਜ਼ਦੂਰਾਂ ਦੀ ਆੜ ਲੈ ਕੇ, ਜਿਹੜਾ ਜਿਨ੍ਹਾਂ ਨਾਲ ਸਾਡਾ 9 ਮਾਸ ਦਾ ਰਿਸ਼ਤਾ ਹੈ, ਤੂੰ ਉਹ 9 ਮਾਸ ਦੇ ਰਿਸ਼ਤੇ ਨੂੰ ਤੋੜਨ ਤੇ ਲੱਗਿਆ ਹੋਇਆ, ਕਿਉਂਕਿ RSS ਦਾ ਏਜੰਟ ਹੈ ਨਾ, ਪਾੜੇ ਪਾਉਣੇ ਆ ਨਾ ਪੰਜਾਬ 'ਚ, ਅੱਗ ਲਾਉਣੀ ਆ ਨਾ ਤੈਂ, ਇਸ ਕਰਕੇ ਤੈਨੂੰ ਖੁੱਲ੍ਹਾ ਚੱਲ ਜਾ, ਜਦੋਂ ਮਰਜ਼ੀ ਆ ਜੀ, ਦੱਸ ਕੇ ਆਈ ਮਾਨਸਾ ਵਾਲੇ ਚੌਂਕ 'ਚ ਆ ਜੀ, ਪਤਾ ਲੱਗ ਜੂ, ਫਿਰ ਕੱਟਾ ਕੱਟੀ ਕੱਢ ਲਾਂਗੇ। ਆ ਜਿਹੜਾ ਤੂੰ ਲੱਗਿਆ ਹੋਇਆ ਕੱਟਾ ਕੱਟੀ ਕੱਢ ਲਓ, ਕੱਟਾ ਕੱਟੀ ਕੱਢ ਲਓ, ਬੋਲੀ ਜਾਂਦਾ ਬਿਨਾਂ ਗੱਲ ਬਿਨਾਂ ਬਾਤ ਤੋਂ, ਅਗਲੇ ਦੇ ਮਾਂ ਪਿਓ ਨੂੰ ਪੁੱਛ ਜਾ ਕੇ, ਅਗਲੇ ਦੇ ਮਾਂ ਪਿਓ ਨੂੰ ਪੁੱਛ ਜਿਹਨਾਂ ਦਾ ਪੁੱਤ ਤੁਰ ਗਿਆ, ਸਾਰੀ ਉਮਰ ਨਹੀਂ ਭੁਲਾ ਸਕਣੇ ਉਹ ਸਿੱਧੂ ਮੂਸੇ ਵਾਲੇ ਨੂੰ, ਉਹ ਹਲਕੇ ਦੇ ਲੋਕ, ਪੂਰੇ ਪੰਜਾਬ ਦੇ ਲੋਕ, ਜਿਉਂਦੇ ਜੀ ਬੋਲਦਾ। ਕਈ ਗੱਲਾਂ 'ਚ ਮੂਸਿਆ ਗਲਤ ਹੋ ਸਕਦਾ ਸੀ, ਵਿਰੋਧ ਕੀਤਾ ਸੀ ਜਦੋਂ ਕਾਂਗਰਸ 'ਚ ਗਿਆ ਸੀ, ਪਰ ਉਹਦੀ ਕੀਤੀ ਹੋਈ ਮਿਹਨਤ, ਉਹਦੀ ਕੀਤੀ ਹੋਈ ਕਮਾਈ, ਦਸਤਾਰ, ਕੇਸ, ਬਾਹਰੋਂ ਛੱਡ, ਬਾਹਰਲਾ ਦੇਸ਼ ਛੱਡ ਕੇ ਪੰਜਾਬ 'ਚ ਰਹਿ ਕੇ ਖੇਤੀ ਕਰਨੀ, ਉਹ ਮੁੰਡਿਆਂ ਨੂੰ ਸੇਧ ਦੇ ਕੇ ਗਿਆ। ਬਾਹਰੋਂ ਮੁੰਡੇ ਇੱਥੇ ਆਉਣ ਲੱਗ ਗਏ ਸੀ, ਖੇਤੀ ਕਰਨ ਲੱਗ ਗਏ ਸੀ, ਤੇ ਤੂੰ ਗੱਲਾਂ ਉਹਦੀਆਂ ਕਰਦਾ। ਮੈਂ ਕਹਿਣਾ ਉਹ ਸਾਤੀ ਤੇ ਖਾ ਕੇ ਸਾਡਾ ਭਰਾ ਸੂਰਮਾ ਝੋਟਾ ਮਰਦਾਂ ਵਾਲੀ ਮੌਤ ਮਰ ਕੇ ਗਿਆ, ਤੇ ਤੂੰ ਗਿੱਦੜਾਂ ਵਾਲੀ ਮੌਤ ਮਰੇਗਾ, ਯਾਦ ਰੱਖੀ ਇਹ ਗੱਲ, ਗਿੱਦੜਾਂ ਵਾਲੀ, ਤੇਰੇ ਪਸਵਾੜੇ 'ਚ ਗੋਲੀਆਂ ਵੱਜਣਗੀਆਂ ਜਿਹੜੇ ਤੇਰੇ ਹਾਲਾਤ ਹੈ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਇੱਦਾਂ ਦੇ ਬੰਦੇ ਨੱਥ ਕਿਉਂ ਨਹੀਂ ਪਾਉਂਦੇ ਯਾਰ, ਤੇ ਜਦੋਂ ਕੱਲ੍ਹ ਨੂੰ ਕੁਛ ਹੋ ਗਿਆ ਫਿਰ ਭੱਜੋਗੇ, ਇੱਦਾਂ ਦੇ ਬੰਦੇ ਨੂੰ ਫੜ ਕੇ ਅੰਦਰ ਕਿਉਂ ਨਹੀਂ ਛੱਡਦੇ ਜਿਹੜਾ ਸ਼ਰੇਆਮ ਚੈਲੇਂਜ ਕਰੀ ਜਾਂਦਾ ਯਾਰ, ਸ਼ਰੇਆਮ ਗੁੰਡਾਗਰਦੀਆਂ ਕਰੀ ਜਾਂਦਾ, ਸ਼ਰੇਆਮ ਗੋਲੀਆਂ ਦੀਆਂ ਗੱਲਾਂ ਕਰਦਾ, ਸ਼ਰੇਆਮ ਲਾਇਸੈਂਸ ਦੀ ਗੱਲ ਕਰਦਾ, ਤੇ ਇੱਥੇ ਸਾਡੇ ਮੁੰਡਿਆਂ ਨੂੰ ਲਿਟਰੇਚਰ ਰੱਖਣ ਤੇ ਤੁਸੀਂ ਉਮਰਾਂ ਕਿੱਦਾਂ ਕਰ ਦਿੰਦੇ ਹੋ? ਇੱਥੇ ਪਤਾ ਲੱਗਦਾ ਨਾ ਵੀ RSS ਦਾ ਫਿੱਟ ਕੀਤਾ ਹੋਇਆ ਏਜੰਸੀਆਂ ਦਾ ਬੰਦਾ, ਜਿਹਨੂੰ ਕੋਈ ਪ੍ਰਸ਼ਾਸਨ ਵੀ ਕੁਝ ਨਹੀਂ ਕਹਿੰਦਾ, ਸਰਕਾਰ ਵੀ ਕੁਝ ਨਹੀਂ ਕਹਿੰਦੀ, ਸਰਕਾਰ ਨੇ ਕੁਛ ਕਹਿਣਾ ਨਹੀਂ, ਸਗੋਂ ਸਿਕਿਉਰਿਟੀ ਵਧਾ ਦੂ, ਇਹ ਗਰੰਟੀ ਹੈ ਮੇਰੀ। ਆਹ 5-7 ਦਿਨਾਂ 'ਚ ਦੇਖ ਲਿਓ ਇਸੇ ਬੰਦੇ ਨੂੰ ਸਿਕਿਉਰਿਟੀ ਵਿੱਚ ਫਿਰਦਾ ਦਿਖਾ ਦੂ, ਕਿਉਂਕਿ ਇਹ ਲੋਕ ਸਿਕਿਉਰਿਟੀਆਂ ਲੈਣ ਦੇ ਮਾਰੀ ਬੋਲਦੇ ਆ, ਸਿਰਫ ਸਿਕਿਉਰਿਟੀਆਂ ਚਾਹੀਦੀਆਂ ਨੇ ਇਹਨਾਂ ਨੂੰ, ਕੋਈ ਦੁੱਖ ਨਹੀਂ ਕਿ ਇੱਥੇ ਇਕਲੌਤੇ ਪੁੱਤ ਮਾਵਾਂ ਦੇ ਮਾਰੀ ਜਾਂਦੇ ਆ ਗੁੰਡੇ ਲੋਕ, ਇਹਨਾਂ ਨੂੰ ਕੋਈ ਦੁੱਖ ਨਹੀਂ, ਇਹ ਬੋਲ ਕੇ ਆਪਦੀ ਰੋਟੀ ਬਣਾਉਣਾ ਚਾਹੁੰਦੇ ਆ, ਇਹ ਅੱਜ ਲਾਸਾਂ ਤੇ ਰਾਜਨੀਤੀਆਂ ਕਰਦੇ ਆ ਯਾਰ, ਇੰਨੇ ਗੰਦੇ ਲੋਕ। ਇੱਦਾਂ ਦੇ ਲੋਕ ਸਾਡੇ ਸਮਾਜ ਨੂੰ ਸੁਧਾਰ ਦੇਣਗੇ? ਮੈਂ ਮਜ਼ਦੂਰ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਖੱਚ ਤੋਂ ਦੂਰ ਰਹੋ, ਇਸ ਬੰਦੇ ਤੋਂ ਦੂਰ ਰਹੋ, ਇਸ ਬੰਦੇ ਤੋਂ ਦੂਰੀ ਬਣਾ ਕੇ ਰੱਖਿਓ ਬਾਈ,
पूरे पंजाब की सब तो बड़ी कतीड़ खच है ये बंदा यार, जिन्हें उस इकलौते पुत जिन्हें कमाई की तरक्की की हिकरी और ते गाया ते उस बंदे दे सिवे थली जांदा यार ये बंदा। मैं तो सुन के हैरान हो गया यार कि इदां दे बंदे साडे समाज दे विच हजे हैगे आ यार, जिहड़े साडे समाज नूं गंदला कर रहे ने। मैं सिर्फ कल्ले सिद्धू मूसे वाले करके इस बंदे दे बोल रहा हां। बाई लखे आरे बोलिया क्योंकि कतीड़ा भौंकदियां रहिंदियां ने, लखे बाई तो होर भी बहुत बोलते हैं, हाथी का कम हुंदा लंघ जाना, इत्थे कतीड़ा बड़िया भौंकदियां ने। पर यार एक जिहड़े बंदे का कातल हो गया होवे, जिहड़े बंदे नूं शरेआम गोलियां मार के मारता होवे, जिहदे मां प्यो हजे तक पूरी होश च ना आए होण, ते उस बंदे नूं इह यार की कुछ बोल रहा है, टट्टी बसाब कहिंदा दा विच निकल गया यार। इहनूं शर्म नहीं आउंदी यार बोलदे नूं, पता नहीं इहने किन्ने क नौजवानां दे दिल दिखाए ने इह गल करके। मूसे वाला लोकां दे दिलां च वसदा सी बई, ते दिलां च वसदा रहूगा, कह दिंदे सी पर तू किसे भी इंसान दी मैं तेनू कहना चाहना सारी उम्र रीस नहीं कर सकदा, जिंदगी भर तू रीस नहीं कर सकदा। मूसा झोटा सी झोटा है तो लोगों दिलों च बसदा रहूगा, कमाई तरफों तरक्की तरफों हिक दे जोर ते गौण तरफों बाहरों आके इत्थे खेती करन दे तरफों, ते नौजवानों नू आ लक नहीं मिलने लाया सी, नौजवानों नू उहने कदे चुन्नी नहीं तारी सी मटियार दी, कदे हिक नहीं मिली सी, आ कदे कमादा च नहीं गया सी, जुरत नाल जिउणा सिखा के गया इंसान यार, जुरत नाल जिगरे नाल हिक दे जोर ते कमाई करके कर कराउण वाला बंदा है ओ। पर तू तू लाशां ते राजनीति करके चार छिलड़ कमाउणा चाहुणा, तू लाशां ते राजनीतियां करके मजदूरां दे धरने च बढ़ना चाहुणा, तू जट्टां ते मजदूरां नूं अलग अलग करना चाहुणा, सानू जाति पात दे विच वंडना चाहुणा। इस करके भरावो जिहड़े भी इहदे नाल जुड़े ने इहतों दूर रहो, इस बंदे ने अग लांबू लाउणे है, जो ला रहा आर एस एस का एजेंट है, फिट किया होया इंसान है, ये तो दूर रहो। इतने बहुता बोलन की लोड़ नहीं, मैं ता बोलिया क्योंकि मूसे वाले नूं जो कुछ इन्हें कहा वह गल मेरे दिल से लगी कि यार बिल्कुल गिरया होया ये इंसान है, इन्ना गिरया होया इंसान है जिहड़ा मां दे पुत नूं सेवे च पए नूं भी नहीं छड़ रहा, एदू गिरया होया इंसान मैं जिंदगी च कदे नहीं देखिया, सब तो गिरया होया ते सब तो खच बंदा यह है आ डॉक्टर गुरिंदर है जिहड़ा कोई।